हेलो गाइज, वेलकम बैक टू माई यूट्यूब चैनल। होप तुसी सारे जने बहुत वधिया होवोगे। मैं भी बिल्कुल वधिया आ। तो अज मैं आई सी कॉलेज, तो मैं सोचा क्यों ना अज ब्लॉग ही शुरू कर लवा। तो अज का ब्लॉग मैं बना रही हूँ पंजाबी दे विच। तो ए रही नंदनी। कैसे हो गाइज आप सब? आई होप आप सब बहुत अच्छे होंगे। मैं भी यहाँ बहुत अच्छी हूँ। सो चलो गाइज, अभी आपको थोड़ा सा कॉलेज का व्यू चेक करवा देते हैं। सो गाइज, हूँ आप आया इंदिरा स्टेडियम, बिकॉज आप छेती फ्री हो गए से। देखो कि डॉगी सुते पे आ, ब्रोनी वाइटी नाम एक भी बैठा। देखो वो ब्लैक एंड वाइट है। हाँ ब्लैक ही आ, रजत भाई की लैंग्वेज। तो देखो से गप्पे नहीं जा सकते। सो गाइज, ये आ इंदिरा स्टेडियम जिथे आर्मी की भर्ती होंदिया ने। बहुत बड़ा है। तो वो साडा कॉलेज। गाइज हूँ आप जा रहे हैं घर नू वापिस, बिकॉज साढ़े लैक्चर लग गए सी। तो रस्ते में आंदे आंदे ना मेला लग्या होया, तो आप उत्थे जा रहे हैं, तो थोनू भी दिखाते हैं। बाकी चलो चलते हैं। गाइज हूँ असं पुज गए। इधर मास्क पाया जा रहा है, बिकॉज मास्क के बिना तो एंट्री है नहीं। एंट्री हो भी फिर भी पाना चाहिए। हाँ लिखा हुआ नो मास्क नो एंट्री, तभी लगाया हमने। और मैं तो गाइज कॉलेज से लगा के आ रही थी, इन्हें खोलिया सी। देखो मैं कितनी समझदार। ओहो किश्ती। तो यह लग्या हुआ गाइज मेला। तो चलो थोड़ा अंदर जाके दिखाने। साढ़े स्कूल टाइम भी होता था चिल्ड्रन फेयर, अभी झूले झूलते थे, उसे बहुत मजा आता था। ये तो मैंने लगता जीवन मार्केट आ रही। देख सकते हो क्या देखना तू? गाइस नंदनी ले रही है हूँ छले मेरे वास्ते। फड़े मारिए, कुछ नहीं ले रही मैं। ले रहा है सोना सामान है, लेना आपा कुछ नहीं है। माइना भी ब्लैक एंड वाइट होता तो खरा लगता। येलो ले ले, मेरा फेवरेट येलो है यार। अच्छा सारे नाल नहीं चलना, हो वाइट है ले। बच्चे वाला तो बच्ची है। चल क्या शीश कितने सोने सोने है ना। किधर दी गड़ते लेके आए सेम। अच्छा जेडी तेरे पीछे पे भी थी बेड दे है ना, कप दे कितने सोने है। ले ला फिर, मैं क्या करना कप्पा था। अगे ने मैं तो चाह बना हुंदी घर दे कहना नवे कप लेके आए, चाह बनाओ चाह बनाओ। ये बड़ा 240 का, छोटा 120 का। जैसे सारे नंदनी लेने लगी। गाइस मैं कुछ नहीं ले रही, ऐसी बोल रही है। गाइस आप देख सकते हो कितने अच्छे अच्छे क्वेश्चंस रखे हुए हैं यहाँ पे। कजन्स रखे हुए हैं। कजन्स आए उधर चलते हैं। हाँ जी, कितने का प्राइस बताओ ना। मोर पंखी। हाँ जी मैम जी, वो क्वेश्चंस कितने कितने। मोर पंखी वाला का क्या रेट है? मोर पंखी वाला हाँ जी बैठी वाला छठे नंबर। गाइस झूले में अभी लगभग दुकानें उठ चुकी है। हम लेट पहुंचे गाइस क्योंकि हम बहुत पढ़ाकू बच्चे। लेट नहीं, अभी तो स्टार्ट हुआ है, 11 बजे स्टार्ट होता है। अच्छा स्टार्ट हुआ है। गाइस झूले लग गया, भीड़भाड़ है नहीं यहां पे। चार ओ एंड च किश्ती भी लगी है, भीड़ फुटता है सब लगभग। गाइस हम तभी आए हैं क्योंकि यहां पे भीड़ नहीं थी, अदरवाइज हम नहीं आते। इतना कुछ खास नहीं लगा गाइस यहाँ पे, रौनक सी नहीं है यहाँ पे।
ਇੱਥੇ ਲੱਡੂ ਨੂੰ ਲੈ ਕੇ ਆਓ ਗਈ ਸਾ ਕਿਸ਼ਤੀ ਜੋ ਕਿ ਕੋਈ ਨਹੀਂ ਝੂਟ ਰਿਹਾ ਬਾਕੀ ਇਹ ਸੀ ਮੇਲਾ ਕਿਆ ਗਾਏ ਮੇਲਾ ਇਹ ਟ੍ਰੇਡ ਫੇਅਰ ਲਿਖਿਆ ਸੀਗਾ ਬਾਹਰ ਅੱਧੀਆਂ ਦੁਕਾਨਾਂ ਤਾਂ ਗਾਈਜ਼ ਬੰਦ ਹੀ ਹੈਗੀਆਂ ਨੇ ਵਿਕਤਾ ਹੀ ਨਹੀਂ ਹੋਗਾ ਉਨਕਾ ਸਮਾਨ ਇਸ ਲਈ ਬੰਦ ਕਰ ਦਿਆ ਹੋਗਾ ਤੁਝੇ ਬਹੁਤ ਪਤਾ ਔਰ ਕਿਆ ਗਸ ਨੰਦਨੀ ਕੋ ਸਭ ਕਾਸੀ ਕੀ ਨੌਲੇਜ ਰਹਿਤੀ ਹੈ ਫੋਨ ਫੋਨ ਹੀ ਗਿਰਨ ਲੱਗਾ ਤਾ ਗਾਈਜ਼ ਹੁਣ ਅਸੀਂ ਕੁਛ ਖਾ ਪੀ ਕੇ ਘਰ ਨੂੰ ਚੱਲੇ ਵਾਪਿਸ ਕਿਉਂਕਿ ਇੱਥੇ ਕੁਛ ਹੈ ਨਹੀਂ ਦੇਖਣ ਨੂੰ ਕੋਈ ਮਜ਼ਾ ਨਹੀਂ ਆਇਆ ਇੱਥੇ ਆਉਣ ਦਾ ਇਸ ਤੋਂ ਅੱਛਾ ਸਾਡੀ ਜੀਵਨ ਮਾਰਕੀਟ ਆ ਸਹੀ ਗੱਲ ਹੈ ਨਾ ਨਹੀਂ ਯਾਰ ਇਸ ਤੋਂ ਅੱਛਾ ਹਾਂ ਇਸ ਤੋਂ ਅੱਛੀ ਉਹੀ ਆ ਹੁਣ ਅਸੀਂ ਕੁਛ ਖਾ ਪੀ ਕੇ ਘਰ ਨੂੰ ਚੱਲਾਂਗੇ ਗਾਈਜ਼ ਤਾਂ ਹੁਣ ਅਸੀਂ ਘਰ ਜਾ ਰਹੇ ਹਾਂ ਸਾਨੂੰ ਮਜ਼ਾ ਜਿਹਾ ਨਹੀਂ ਆਇਆ ਕੋਈ ਫਾਇਦਾ ਨਹੀਂ ਹੋਇਆ ਨਾ ਕਾਲਜ ਆਉਣ ਦਾ ਨਾ ਇੱਥੇ ਆਉਣ ਦਾ ਨਹੀਂ ਕਾਲਜ ਆਉਣ ਦਾ ਹੋਇਆ ਗਾਈਜ਼ ਅਸੀਂ ਬਸ ਇੱਕ ਕਲਾਸ ਲਵਾਈ ਨਹੀਂ ਦੋ ਲਗਾਈਆਂ ਇਹਨੇ ਨਹੀਂ ਲਗਾਈ ਇੱਕ ਹੀ ਲਵਾਈ ਸੀ ਗਾਈਜ਼ ਗੈਸ ਇੱਕ ਹੀ ਲਗਾਈ ਕਿਉਂਕਿ ਇੱਕ ਦੋ ਹੀ ਲੱਗੇ ਸੀ ਕਲਾਸ ਇੱਕ ਲਵਾਈ ਕਿ ਨਹੀਂ ਲਵਾਈ ਹਾਂ ਤੇ ਹੁਣ ਅਸੀਂ ਵਾਪਸ ਘਰ ਨੂੰ ਜਾ ਰਹੇ ਹਾਂ ਗਾਈਜ਼ ਮੇਲੇ 'ਚ ਸਾਨੂੰ ਕੁਝ ਵਧੀਆ ਨਹੀਂ ਲੱਗਿਆ ਹੁਣ ਅਸੀਂ ਇੱਥੇ ਆ ਕੇ ਬਹਿ ਗਏ ਹਾਂ ਕੀ ਖਾਣਾ ਲੈ ਕੇ ਵੀ ਚੱਲਦੇ ਹਾਂ ਕੀ ਖਾਣਾ ਸਮੋਸੇ ਖਾਣੇ ਕਹਿੰਦੀ ਮੈਂ ਫੇਵਰੇਟ ਆ ਗਾਈਜ਼ ਇਹਦੇ ਸਮੋਸੇ ਦੇਖ ਲਓ ਤੁਸੀਂ ਮਾਸਕ ਨਹੀਂ ਫੜਿਆ ਕੋਈ ਫੇਵਰੇਟ ਨਹੀਂ ਗਾਈਜ਼ ਜਿੰਦੀ ਫੜਾ ਮਾਰੀ ਅੱਛਾ ਜੀ ਕਹਿੰਦੇ ਕੋਕਾ ਕੋਲਾ ਪੀਣਾ ਹਾਂ ਗਾਈਜ਼ ਗਰਮੀ ਲੱਗਦੀ ਚੱਲ ਚੱਲ ਕੇ ਠੰਡਾ ਪੀਣਾ ਚਾਹੀਦਾ ਗਾਈਜ਼ ਇਹ ਕਹਿ ਰਹੀ ਮੈਂ ਆਈਸਕ੍ਰੀਮ ਖਾਣੀ ਕੋਨ ਵਾਲੀ ਉਹ ਵੀ ਗਾਈਜ਼ ਬਹੁਤ ਮਨ ਕਰਦਾ ਪਿਆ ਖਾਣ ਦਾ ਅਸੀਂ ਆ ਗਏ ਖਾ ਪੀ ਕੇ ਤੇ ਸਾਨੂੰ ਇੱਥੇ ਵੀ ਮਜ਼ਾ ਨਹੀਂ ਆਇਆ ਨਹੀਂ ਗਾਈਜ਼ ਅਸੀਂ ਸੋਟਾ ਪੀਤਾ ਉਹਨੂੰ ਬਹੁਤ ਟੇਸਟੀ ਲੱਗਿਆ ਪਰ ਉਸਦਾ ਅਸੀਂ ਸਮੋਸੇ ਖਾਏ ਇੰਨੇ ਬੇਕਾਰ ਗਾਈਜ਼ ਸਾਡੀ ਕਿਸਮਤ ਹੀ ਗਾਈਜ਼ ਅਜੇ ਕਰ ਦੀ ਆ ਟੇਸਟੀ ਲੱਗੇ ਨਹੀਂ ਬਿਲਕੁਲ ਮੈਨੂੰ ਗਾਈਜ਼ ਮੈਨੂੰ ਕੀ ਆ ਵੀ ਸੀ ਸਟਾਰਟਿੰਗ ਚ ਰੰਦ ਨਹੀਂ ਇਹ ਰਹਿਣ ਦੇ ਕੁਝ ਹੋਰ ਖਾਣੇ ਮੈਨੂੰ ਬੜਾ ਟਾਈਮ ਹੋ ਗਿਆ ਸਮੋਸੇ ਖਾਣ ਨੂੰ ਸਮੋਸੇ ਕਹਿ ਰਹੀ ਹੈ ਗਾਈਜ਼ ਕਹਿੰਦੀ ਸਭ ਫਾਈਨਲੀ ਮੈਂ ਆਪਣੇ ਪਿੰਡ ਪੁੱਜ ਗਈ ਹਾਂ ਅਤੇ ਨੰਦਨੀ ਤਾਂ ਤੁਹਾਨੂੰ ਪਤਾ ਹੀ ਆਪਣੇ ਘਰ ਚੱਲ ਗਈ ਸੋ ਹੁਣ ਮੈਂ ਆਪਣੇ ਘਰ ਜਾ ਰਹੀ ਹਾਂ ਅਤੇ ਉਸ ਤੋਂ ਬਾਅਦ ਵਲੌਗ ਕੰਟੀਨਿਊ ਕਰੂੰਗੀ ਅਤੇ ਰਾਤ ਨੂੰ ਤਾਂ ਗਾਈਜ਼ ਇੰਨੀ ਜ਼ਿਆਦਾ ਹਵਾ ਚੱਲ ਰਹੀ ਸੀ ਅੱਜ ਪਤਾ ਨਹੀਂ ਕਿੱਥੋਂ ਧੁੱਪ ਨਿਕਲ ਗਈ ਬਹੁਤ ਗਰਮੀ ਵੀ ਲੱਗ ਰਹੀ ਆ ਸੋ ਤੁਹਾਨੂੰ ਥੋੜ੍ਹਾ ਜਿਹਾ ਵਿਊ ਚੈੱਕ ਕਰਵਾ ਦਿੰਦੀ ਹਾਂ ਅਤੇ ਮਿਲਦੇ ਹਾਂ ਘਰ ਸੋ ਫਾਈਨਲੀ ਗਾਈਜ਼ ਅਭੀ ਮੈਂ ਹਿੰਦੀ 'ਚ ਆ ਗਈ ਸੋਰੀ ਸੋ ਫਾਈਨਲੀ ਗਾਈਜ਼ ਹੁਣ ਮੈਂ ਪੁੱਜ ਚੁੱਕੀ ਹਾਂ ਘਰ ਸੋ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ ਅਤੇ ਮੈਂ ਵਲੌਗ ਅੱਗੇ ਸ਼ਾਮ ਨੂੰ ਕੰਟੀਨਿਊ ਕਰੂੰਗੀ ਸੋ ਗਾਈਜ਼ ਅਗੇਨ ਵੈਲਕਮ ਬੈਕ ਟੂ ਮਾਈ ਯੂਟਿਊਬ ਚੈਨਲ ਅਤੇ ਕੋਲਜ ਤੋਂ ਘਰ ਆਉਣ ਤੋਂ ਬਾਅਦ ਮੈਂ ਸੋ ਗਈ ਸੀ ਅਤੇ ਉਸ ਤੋਂ ਬਾਅਦ ਮੇਰੀ ਔਨਲਾਈਨ ਕਲਾਸ ਸੀ ਅਤੇ ਹੁਣ ਜਾ ਕੇ ਮੈਂ ਫ੍ਰੀ ਹੋਈ ਹਾਂ ਅਤੇ ਹੁਣ 6 ਵੱਜ ਚੁੱਕੇ ਆ ਗਾਈਜ਼ ਹੁਣ ਹੁਣੇ ਮੈਂ ਬਾਹਰ ਆਈ ਹਾਂ ਅਤੇ ਤੁਸੀਂ ਵੇਖ ਸਕਦੇ ਹੋ ਮੌਸਮ ਸੋਹਣਾ ਹੋਇਆ ਪਿਆ ਅਤੇ ਤੁਸੀਂ ਆਹ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਪੇੜ ਲੱਗ ਰਿਹਾ ਐਂਡ ਗਾਈਜ਼ ਇਹਨੂੰ ਵੀ ਵੇਖ ਲਓ ਹੈਲੋ ਕਾਲੂ ਹੈਲੋ ਹੈਲੋ ਕਿੱਥੇ ਸੀ ਤੂੰ ਹੈਲੋ ਕਰ ਲੈ ਹੈਲੋ ਓਏ ਹੋ ਤੂੰ ਤਾਂ ਪਲਟੀ ਗਿਆ ਮੇਰਾ ਕਾਲੂ ਛੋਟਾ ਜਿਹਾ ਕਿੰਨਾ ਕਿਊਟ ਆ ਕਿਊਟ ਆ ਕਾਲੂ ਤੂੰ ਗਾਈਜ਼ ਰਾਤ ਨੂੰ ਤਾਂ ਸੌਣ ਨਹੀਂ ਦਿੰਦਾ ਹੈ ਨਾ ਕਾਲੂ ਸੌਣ ਨਹੀਂ ਨਾ ਦਿੰਦਾ ਰਾਤ ਨੂੰ ਕਿੰਨਾ ਭੌਂਕਦਾ ਪੜ੍ਹਨ ਵੀ ਨਹੀਂ ਦਿੰਦਾ ਟੂ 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 ਗਾਈਜ਼ ਹੁਣ ਮੈਂ ਆ ਗਈ ਹਾਂ ਅੰਦਰ ਡੈਟਸ ਵਾਈ ਮੇਰੇ ਫੋਨ ਦੀ ਬੈਟਰੀ ਬਹੁਤ ਹੀ ਜ਼ਿਆਦਾ ਘੱਟ ਆ ਅਤੇ ਅੱਗੇ ਵਲੌਗ ਨਹੀਂ ਮੈਂ ਬਣਾ ਸਕਦੀ ਬਿਕੋਜ਼ ਬੈਟਰੀ ਬਹੁਤ ਘੱਟ ਆ ਅਤੇ ਹੁਣ ਮੈਂ ਫੋਨ ਚਾਰਜ ਕਰੂੰਗੀ ਅਤੇ ਅੱਜ ਦਾ ਵਲੌਗ ਇੰਨਾ ਹੀ ਆ ਹੋਪ ਕਰਦੇ ਗਾਈਜ਼ ਤੁਹਾਨੂੰ ਪਸੰਦ ਆਇਆ ਹੋਊਗਾ ਪਸੰਦ ਆਇਆ ਤਾਂ ਲਾਈਕ ਕਰ ਦਿਓ ਕਮੈਂਟ ਕਰਕੇ ਜ਼ਰੂਰ ਅਤੇ ਦੱਸਿਓ ਕਿ ਕਿਵੇਂ ਦਾ ਲੱਗਾ ਅਤੇ ਚੈਨਲ 'ਤੇ ਨਵੇਂ ਆਏ ਹੋ ਸਬਸਕ੍ਰਾਈਬ ਕਰ ਦਿਓ ਪੁਰਾਣੇ ਵੀ ਹੋ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਉਹ ਵੀ ਕਰ ਦਿਓ ਜਲਦੀ ਮਿਲਦੇ ਹਾਂ ਨੈਕਸਟ ਵਲੌਗ 'ਤੇ ਟੇਕ ਕੇਅਰ